जन पंजाब टीवी देख रहे सारे दर्शकों नू मेरा प्यार भरिया सत श्री अकाल। मैं लक्ष्य आनंद। सिद्धू मूसेवाले कतलकांड के मास्टरमाइंड लॉरेंस बिश्नोई नू सीए स्टाफ वालों खरड़ लिया गया है ते इस मामले विच उहदे तो पुछगिछ जारी है। साडे नाल अज सीनियर पत्रकार रणजोत सिंह मौजूद ने, जिन्हां तों कुछ सवालात करांगे ते इस मामले की पूरी जानकारी लवांगे। सत श्री अकाल जी। सर, सब तो पहला सवाल कि लॉरेंस बिश्नोई नू पंजाब पुलिस लॉरेंस बिश्नोई नू जब दिल्ली तो इत्थे तक लैके आ रही सी, मानसा लिया गया, तो रास्ते में किन्नी क वारी उन्होंने गड्डी रोकी आपदी, तो किन्नी क उन्होंने कठिनाइयों का सामना करना पिया? लक्ष्य जी, जदों जिहड़ी पंजाब पुलिस आ पटियाला हाउस कोर्ट के लॉरेंस बिश्नोई नू पुलिस रिमांड पर लियाउण लई चाराजोई करदी आ, उत्थे बहुत सारी उन्होंने दिक्कतों का सामना करना पैंदा, क्योंकि जिहड़ा कोर्ट आ उन्होंने पुछया है कि तुहाडे कोल लॉरेंस बिश्नोई नू लिजाण लई किहड़े किहड़े प्रबंध कीते ने, तुसीं की तुहाडे कोल बुलेट प्रूफ गड्डी हैगी आ, की तुहाडे कोल 50 दे करीब मुलाजम हैगे ने, क्योंकि जिहड़ा लॉरेंस बिश्नोई आ उहदी जान नू खतरा है, लगातार जिहड़ा बबीहा ग्रुप आ उहनू जानों मारन दीआं धमकियां दे रिहा है। उहनां दा बबीहा ग्रुप लगातार इह कह रिहा है कि जिहड़ा सिद्धू मूसेवाला है उह उहनां दा भरा सी, तो उन्होंने जोड़ा मारिया गया लॉरेंस बिश्नोई ने मारिया, तो वह ना जोड़ा लॉरेंस बिश्नोई उन्होंने मार के अपना बदला लॉरेंस बिश्नोई ने मार के अपना बदला लेना चाहते हैं। उस तो बाद जोड़ा पंजाब पुलिस आ उन्होंने जोड़ा पटियाला हाउस कोर्ट में लिखती तौर पर एक दिंदी आ गरंटी दिंदी आ कि साढ़े को बुलेट प्रूफ गड्डी भी हैगी आ, तो 50 के करीब जोड़े मुलाजम है, असी इदा का कोई किसी तरह का भी रिस्क नहीं लेना चाहते, ना ही लवेंगे जिस नाल जोड़ा कितने ना कितने कोई कुताही वरती जाए जो लॉरेंस बिश्नोई आदि जान को खतरा हो। इस करके जी पंजाब पुलिस लगातार अगे बहुत बड़े गड्डिया का काफिला है, वो लगातार अगे पिछे गड्डिया जीडिया है बुलेट प्रूफ गड्डी के जिदे लॉरेंस बिश्नोई सवार सी, तो वो अगे पिछे गड्डिया लादियाँ लगिया हुई ने, तो एक करनाल ढाबे दे रात नूं जिहड़ी गड्डी हैगी आ रुकदी आ, काफला रुकदा उत्थे जिहड़ा लॉरेंस बिश्नोई आ उहनूं खाणा खवाया जांदा है, तो उस तो बाद 6 घंटे बाद जिहड़ी पुलिस आ लॉरेंस बिश्नोई नूं सिविल हस्पताल लेके जांदी आ मैडिकल लई, उत्थे उहदा मैडिकल कराया जांदा है। ते रातों रात उहदा मैडिकल क्यों कराया जांदा, इस दे पिछे की वजह रही है? देखो, इहदा बहुत वड्डा कारण आ, क्योंकि जदों सिद्धू मूसेवाला दा संस्कार हुंदा उस समय जिहड़े बहुत लोग भड़के हुंदे ने, उत्थे वड्डी गिणती दे विच लोग मौजूद रहिंदे ने, ते उस तों बाद जदों भोग पैंदा उदों भी जिहड़े बहुत वड्डी गिणती दे विच जिहड़े सिद्धू मूसेवाले दे प्रशंसक सी उत्थे मौजूद सीगे, ते उहनां दा लगातार इही कहना सीगा कि जिहड़ा लॉरेंस बिश्नोई आ उहनूं साडे हवाले करो, असीं मतलब कि उहनूं गोली मारांगे, क्योंकि असीं साडा उदों तक नहीं मतलब कि सीना ਫਰਦਾ ਜਦੋਂ ਤੱਕ ਅਸੀਂ ਜਿਹੜਾ ਇਹ ਲਾਰਸ ਬਿਸ਼ਨੋਈ ਨੂੰ ਤੋਂ ਬਦਲਾ ਨਹੀਂ ਲੈ ਲੈਂਦੇ। ਇਸ ਕਰਕੇ ਜਿਹੜਾ 3:25 ਦੇ ਕਰੀਬ ਜਿਹੜਾ ਰਾਤ ਨੂੰ ਸਿਵਲ ਹਸਪਤਾਲ ਦੇ ਵਿੱਚ ਡਾਕਟਰਾਂ ਦੀ ਟੀਮ ਦੇ ਸਾਹਮਣੇ ਜਿਹੜਾ ਹੁੰਦਾ ਮੈਡੀਕਲ ਕਰਵਾਇਆ ਜਾਂਦਾ, ਪੁਲਿਸ ਨੂੰ ਕਿਤੇ ਨਾ ਕਿਤੇ ਡਰ ਸੀ ਜੇਕਰ ਦਿਨ ਚੜ੍ਹ ਜਾਂਦਾ ਲੋਕ ਉੱਥੇ ਲੋਕਾਂ ਦਾ ਹਜੂਮ ਜੁੜ ਸਕਦਾ, ਇਸ ਕਰਕੇ ਜਿਹੜਾ ਲਾਰਸ ਬਿਸ਼ਨੋਈ ਦੀ ਜਾਨ ਨੂੰ ਖਤਰਾ, ਜਾਂ ਫਿਰ ਜੇ ਕਿਤੇ ਨਾ ਕਿਤੇ ਜਿਹੜਾ ਜਦੋਂ ਜੇ ਹਜੂਮ ਜੁੜ ਜਾਂਦਾ ਉੱਥੇ ਲੋਕਾਂ ਦਾ, ਤਾਂ ਜਿਹੜਾ ਲਾਰਸ ਬਿਸ਼ਨੋਈ ਆ ਉਹਨੂੰ ਉੱਥੋਂ ਪੁਲਿਸ ਨੂੰ ਲਿਆਉਣ ਵਿੱਚ ਮੁਸ਼ਕਲ ਆ ਸਕਦੀ, ਇਸ ਕਰਕੇ ਜਿਹੜਾ ਇਹ ਰਾਤ ਨੂੰ ਜਿਹੜਾ ਉਹਦਾ ਮੈਡੀਕਲ ਕਰਵਾਇਆ ਗਿਆ। ਅਤੇ ਕੋਰਟ ਦਾ ਇੰਨੀ ਦੇਰ ਰਾਤ ਤੱਕ ਕੰਮ ਕਰਨ ਦੇ ਪਿੱਛੇ ਕੀ ਵਜ੍ਹਾ ਰਹੀ ਹੈਗੀ? ਦੇਖੋ, ਬੜੀ ਸਾਫ਼ ਗੱਲ ਆ, ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਕੋਰਟ ਨੇ ਵੀ ਇਸੇ ਕਰਕੇ 4:40 'ਤੇ ਜਿਹੜੀ ਕੋਰਟ ਉੱਥੇ ਖੁੱਲ੍ਹੀ ਰਹਿੰਦੀ ਆ, 4:40 'ਤੇ ਜਿਹੜਾ ਲਾਰਸ ਬਿਸ਼ਨੋਈ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ, ਅਤੇ ਉੱਥੋਂ ਬਾਅਦ ਉਸ ਤੋਂ ਬਾਅਦ ਜਿਹੜਾ ਜਿਹੜੀ ਅਦਾਲਤ ਹੈਗੀ ਆ ਉਹ 7 ਦਿਨ ਦਾ ਪੁਲਿਸ ਰਿਮਾਂਡ ਦੇ ਦਿੰਦੀ ਆ। ਕੋਰਟ ਨੂੰ ਵੀ ਇਹੀ ਲੱਗਦਾ ਸੀ ਵੀ ਕਿਤੇ ਨਾ ਕਿਤੇ ਇੱਥੇ ਹਜੂਮ ਜੁੜ ਜਾਂਦਾ ਤਾਂ ਬਹੁਤ ਜਿਹੜੀਆਂ ਪਰੇਸ਼ਾਨੀਆਂ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਕਿਤੇ ਵੀ ਭਿਣਕ ਲੱਗ ਗਈ ਲਾਰਸ ਬਿਸ਼ਨੋਈ ਮਾਨਸਾ ਰਿਹਾ ਤਾਂ ਲੋਕਾਂ ਦਾ ਉੱਥੇ ਜਮਾਵੜਾ ਇਕੱਠਾ ਹੋ ਸਕਦਾ ਸੀ, ਇਸ ਕਰਕੇ ਜਿਹੜਾ ਜਿਹੜੀ ਸਾਰੀ ਪ੍ਰਕਿਰਿਆ ਹੈਗੀ ਆ ਉਹ ਕੋਰਟ ਨੇ ਰਾਤ ਨੂੰ ਪੂਰੀ ਕਰ ਲਈ। ਜਿਹੜਾ ਸਿੱਧੂ ਮੂਸੇਵਾਲੇ ਕਤਲਕਾਂਡ ਦੇ ਵਿੱਚ A-94 ਰਸ਼ੀਅਨ ਹਥਿਆਰ ਇੱਕ ਵਰਤਿਆ ਗਿਆ, ਕੀ ਉਹ ਇੱਕ ਆਮ ਹਥਿਆਰ ਹੈ?
बड़ा वधिया तुसी गलबात गल कीती हैगी आ जिहड़ा A-94 हथियार आ इह मतलब के इह पाकिस्तान तों आया लगदा है क्योंकि जिहड़े पहला गैंगस्टर हुंदे सी जां अत्तवादी हुंदे सी उहनां कोल इदां दे मारू हथियार नहीं सी हुंदे कि उहनां कोल जिहड़े पहला गैंगस्टर सी उहनां कोल देसी कट्टे जिहड़े कि यूपी बिहार तों आम गुआंढी देशां 'च मिल जांदे उह हुंदे सीगे पर इह जिहड़ा A-94 हथियार आ बहुत खतरनाक हथियार आ इहनूं अक्सर जिहड़े वड्डे अत्तवादी ने उही वरतदे ने उहनां कोल हुंदा क्योंकि इह गैर कानूनी हथियार सीगा किवें पहुंचिया कित्थों आया इह जिहड़ा सारा कुछ आ लास बिश्नोई दी जिहड़ी पुछ गिछ आ उह तों बाद पता लगेगा वी इह जिहड़ा हथियार आ किहने मुहैया करवाया कित्थों आया ते होर किन्ने क हथियार ने जिहड़े इदां दे हैगे इहनां कोल। एक सब तों वड्डा ते अहम सवाल इह है कि जिहड़े खुंखार गैंगस्टर्स ने जेलां 'च बंद रहि के वी अपना नैटवर्क इन्ना वधिया किवें चला रहिंदे ने। देखो जिहड़े अंदर बैठे गैंगस्टर हैगे ने चाहे उह बबीहा ग्रुप दे होण चाहे लार्स बसलोई ग्रुप दे होण चाहे किसे होर ग्रुप दे होण उहनां दे जिहड़े गुरगे ने अगे तों अगे जिहड़े गुरगे ने उह बाहर लगातार कम करदे ने उहनां नूं इह नहीं हुंदा वी असीं मर जाएंगे उहनां तां सिर्फ इही हुंदा वी उहनां ने जिहड़ा हैगा पैसे लै के कम करना हुंदा पैसे लै के उह कम करदे ने ते नैटवर्क उहनां दा जिहड़ा हैगा अगे तों अगे चलदा रहिंदा जदों किसे ना किते ਕਿਸੇ ਦੀ ਮੁਲਾਕਾਤ ਹੁੰਦੀ ਹੈ ਜਾਂ ਕਿ ਉਹਨਾਂ ਨੂੰ ਮਿਲਣ ਜਾਂਦਾ ਹੈ ਬੇਸ਼ੱਕ ਉਹਨਾਂ ਕੋਲ ਉੱਥੇ ਅਧਿਕਾਰਤ ਤੌਰ 'ਤੇ ਜਿਹੜੇ ਮੋਬਾਈਲ ਵਗੈਰਾ ਨਹੀਂ ਹੁੰਦੇ ਪਰ ਆਪਾਂ ਦੇਖਦੇ ਹਾਂ ਵੀ ਕਿਵੇਂ ਮੋਬਾਈਲ ਜਿਹੜੇ ਜੇਲ੍ਹਾਂ ਵਿੱਚੋਂ ਮੋਬਾਈਲ ਫੜੇ ਜਾਂਦੇ ਨੇ ਹੋਰ ਬਹੁਤ ਕੁਝ ਜ਼ਿਆਦਾ ਫੜਿਆ ਜਾਂਦਾ ਹੈ ਇਸ ਕਰਕੇ ਜਿਹੜੇ ਨਾ ਇਹ ਅੰਦਰ ਬੈਠੇ ਜਿਹੜੇ ਗੈਂਗਸਟਰ ਹੈਗੇ ਨੇ ਇਹ ਆਪਣਾ ਨੈੱਟਵਰਕ ਬਹੁਤ ਜ਼ਿਆਦਾ ਮਜ਼ਬੂਤ ਕਰਦੇ ਨੇ ਇਹ ਦੇਖੋ ਤੁਸੀਂ ਬਈ ਗੋਲਡੀ ਬਰਾੜ ਜਿਹੜਾ ਕੈਨੇਡਾ ਦੇ ਵਿੱਚ ਬੈਠਾ ਹੈ ਲਾਰਸ ਬਿਸਲੋਈ ਨੇ ਉਹਦੇ ਨਾਲ ਕਿਵੇਂ ਨੈੱਟਵਰਕ ਕਾਇਮ ਕੀਤਾ ਕਿਵੇਂ ਗੱਲਬਾਤ ਹੋਈ ਕਿਵੇਂ ਯੋਜਨਾ ਬਣਾਈ ਜਿਹੜਾ ਸਿੱਧੂ ਮੂਸੇਵਾਲਾ ਨੂੰ ਮਾਰਨ ਦਾ ਇਹ ਬਹੁਤ ਵੱਡਾ ਸਵਾਲ ਆ ਜੇਲ੍ਹ ਦੇ ਜੇਲ੍ਹ ਪ੍ਰਸ਼ਾਸਨ ਦੇ ਉੱਤੇ ਵੀ ਬਹੁਤ ਵੱਡਾ ਸਵਾਲ ਆ ਕਿਉਂਕਿ ਤਿਹਾੜ ਜੇਲ੍ਹ ਇੱਕ ਬਹੁਤ ਸਖਤ ਜਿਹੜੀ ਜੇਲ੍ਹ ਮੰਨੀ ਜਾਂਦੀ ਆ ਉੱਥੇ ਕਿਵੇਂ ਜਿਹੜਾ ਲਾਰਸ ਬਿਸਲੋਈ ਨੇ ਗੋਲਡੀ ਬਰਾੜ ਦੇ ਨਾਲ ਜਿਹੜਾ ਸੰਪਰਕ ਕਰਕੇ ਕਿਵੇਂ ਯੋਜਨਾ ਬਣਾਈ ਅੱਗੇ ਤੋਂ ਅੱਗੇ ਕਿਵੇਂ ਨੈੱਟਵਰਕ ਬਣਾਇਆ ਕਿਵੇਂ ਜਿਹੜਾ ਸਿੱਧੂ ਮੂਸੇਵਾਲਾ ਨੂੰ ਮਾਰਿਆ ਕਿਵੇਂ ਕਿੰਨੇ ਕਿੰਨੇ ਬੰਦੇ ਹੈਗੇ ਇਹਨਾਂ ਦੇ ਪਿੱਛੇ ਲੱਗੇ ਹੋਏ ਇਹ ਇੱਕ ਵੱਡਾ ਸਵਾਲ ਆ ਇਹ ਜਿਹੜਾ ਪੁੱਛਗਿੱਛ ਦੌਰਾਨ ਹੀ ਸਾਹਮਣੇ ਆਊਗਾ। ਰਣਜੋਤ ਜੀ ਕੀ ਤੁਹਾਨੂੰ ਲੱਗਦਾ ਹੈ ਕਿ ਲਾਰੈਂਸ ਬਿਸ਼ਨੋਈ ਨੇ ਸਿੱਧੂ ਮੂਸੇਵਾਲੇ ਦਾ ਕਤਲ ਵਿੱਕੀ ਮਿੱਡੂ ਖੇੜਾ ਦੀ ਮੌਤ ਦਾ ਬਦਲਾ ਲਿਆ ਹੈ? ਦੇਖੋ ਇਹ ਤਾਂ ਉਹ ਆਪਣੇ ਉਹ ਕਹਿ ਹੀ ਚੁੱਕਿਆ ਹਾਂਜੀ ਉਹ ਤਾਂ ਪਹਿਲਾਂ ਹੀ ਕਹਿ ਚੁੱਕਿਆ ਹੈ ਕਿ ਜਿਹੜਾ ਵਿੱਕੀ ਮਿੱਡੂ ਖੇੜਾ ਸੀ ਸਾਡਾ ਭਰਾ ਸੀ ਅਸੀਂ ਸਿੱਧੂ ਮੂਸੇਵਾਲਾ ਨੂੰ ਮਾਰ ਕੇ ਜਿਹੜਾ ਬਦਲਾ ਲਿਆ। ਦੂਜੇ ਪਾਸੇ ਜਿਹੜਾ ਗੋਲਡੀ ਬਰਾੜ ਆ ਉਹਨੇ ਵੀ ਇਹ ਪਹਿਲਾਂ ਜਿਹੜਾ ਹੈਗਾ ਇਹ ਗੱਲ ਸਾਂਝੀ ਕੀਤੀ ਸੀਗੀ ਵੀ ਅਸੀਂ ਜਿਹੜਾ ਹੈ ਵਿੱਕੀ ਮਿੱਡੂ ਖੇੜੇ ਦਾ ਕਤਲ ਦਾ ਬਦਲਾ ਸਿੱਧੂ ਮੂਸੇਵਾਲੇ ਨੂੰ ਮਾਰ ਕੇ ਲਿਆ। ਇਹ ਜਿਹੜਾ ਹੈਗੇ ਆ ਗੈਂਗਸਟਰਾਂ ਦੀਆਂ ਆਪਣੀਆਂ ਦੁਸ਼ਮਣੀਆਂ ਨੇ ਇਹ ਦੁਸ਼ਮਣੀਆਂ ਕਿਉਂ ਨੇ ਕਿਸ ਵਾਸਤੇ ਹੈਗੀਆਂ ਇਹ ਤਾਂ ਜਿਹੜਾ ਹੈਗਾ ਇਹੀ ਜਾਣਦੇ ਨੇ ਪਰ ਇਹਨਾਂ ਨੂੰ ਇਹ ਨਹੀਂ ਹੁੰਦਾ ਹੈਗਾ ਵੀ ਅਸੀਂ ਮਰ ਜਾਏਗੇ ਇਹਨਾਂ ਨੂੰ ਕੋਈ ਇੱਦਾਂ ਦਾ ਇਹਨਾਂ ਦੇ ਮਨ ਦੇ ਵਿੱਚ ਖੌਫ ਨਹੀਂ ਹੁੰਦਾ ਹੈਗਾ ਇਹਨਾਂ ਦਾ ਬਸ ਤੁਸੀਂ ਇਹ ਕਰੋ ਪੈਸੇ ਪਿੱਛੇ ਇਹ ਕੰਮ ਕਰਦੇ ਨੇ। ਦੇਖੋ ਜਿਹੜਾ ਕੇਕੜਾ ਹੈਗਾ ਉਹ 15,000 ਰੁਪਏ ਪਿੱਛੇ ਰੇਕੀ ਕਰਦਾ ਹੈ ਸਿੱਧੂ ਮੂਸੇਵਾਲੇ ਦੀ ਰੇਕੀ ਕਰਦਾ ਉਹਦੀ ਗੱਡੀ 45 ਮਿੰਟ ਤੱਕ ਰੋਕ ਕੇ ਰੱਖਦਾ ਅਤੇ ਉਸ ਤੋਂ ਬਾਅਦ ਉਹਨਾਂ ਸੈਲਫੀ ਲੈਂਦਾ ਉਸ ਤੋਂ ਬਾਅਦ ਜਿਹੜੇ ਕਾਤਲ ਨੇ ਸਾਰੀ ਜਾਣਕਾਰੀ ਉਹਨਾਂ ਤੱਕ ਪਹੁੰਚਾਉਂਦਾ ਅਤੇ ਬਾਅਦ ਵਿੱਚ ਇਹ ਵੀ ਅਫਸੋਸ ਜ਼ਾਹਰ ਕਰਦਾ ਕਿ ਉਹਨੂੰ ਇਹ ਨਹੀਂ ਸੀ ਪਤਾ ਹੈਗਾ ਵੀ ਜਿਹੜੀ ਉਹਨੇ ਰੇਕੀ ਕੀਤੀ ਆ ਜਾਂ ਕਾਤਲ ਤੱਕ ਜਾਣਕਾਰੀ ਪਹੁੰਚਾਈ ਆ ਵੀ ਉਹਦੇ ਨਾਲ ਸਿੱਧੂ ਜਿਹੜੇ ਕਾਤਲ ਨੇ ਉਹ ਸਿੱਧੂ ਮੂਸੇਵਾਲਾ ਦਾ ਕਤਲ ਕਰ ਸਕਦੇ ਨੇ। ਦੇਖੋ 15,000 ਰੁਪਏ ਪਿੱਛੇ 15,000 ਰੁਪਏ ਪਿੱਛੇ ਐਡੀ ਵੱਡੀ ਰੇਕੀ ਕਰਨੀ ਉਹਦੇ ਨਾਲ ਸੈਲਫੀ ਲੈਣੀ ਉਹਦਾ ਪ੍ਰਸ਼ੰਸਕ ਬਣਨਾ ਇਹ ਜਿਹੜੇ ਗੈਂਗਸਟਰ ਨੇ ਜਾਂ ਇਹਨਾਂ ਦੇ ਪਿੱਛੇ ਜਿਹੜੇ ਗੁਰਗੇ ਨੇ ਕੰਮ ਕਰਦੇ ਨੇ ਇਹ ਥੋੜ੍ਹੇ ਥੋੜ੍ਹੇ ਪੈਸਿਆਂ ਦੇ ਲਾਲਚ ਪਿੱਛੇ ਹੀ ਇਹ ਕੰਮ ਕਰਦੇ ਨੇ ਇਹਦਾ ਇਹਦੀ ਜਿਹੜੀ ਵੱਡੀ ਵਜ੍ਹਾ ਇੱਦਾਂ ਦੇ ਜਿਹੜੇ ਲੋਕ ਕੰਮ ਕਰਦੇ ਨੇ ਇਹਦੀ ਵੱਡੀ ਵਜ੍ਹਾ ਇਹ ਹੈਗੀ ਆ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈਗੀ ਆ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈਗਾ ਇਹ ਕਿਵੇਂ ਗੈਂਗਸਟਰ ਬਣਦੇ ਨੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹ ਜਿਹੜਾ ਨੈੱਟਵਰਕ ਹੈ ਇਹਦੇ ਵਾਸਤੇ ਇਹਨੂੰ ਤੋੜਨ ਵਾਸਤੇ ਸਰਕਾਰਾਂ ਨੂੰ ਬਹੁਤ ਵੱਡੇ ਜਿਹੜੇ ਕਦਮ ਚੱਕਣ ਦੀ ਲੋੜ ਆ ਕਿਉਂਕਿ ਪਹਿਲਾਂ ਨਕਸਲਾਈਟ ਹੁੰਦੇ ਸੀਗੇ ਉਹ ਸਰਕਾਰ ਨੇ ਖਤਮ ਕੀਤੇ ਉਸ ਤੋਂ ਬਾਅਦ ਖਾੜਕੂਵਾਦ ਪੈਦਾ ਹੋਇਆ ਖਾੜਕੂਵਾਦ ਨੇ ਜਿਹਦੇ ਲੋਕਾਂ ਨੇ ਸੰਤਾਪ ਹੰਢਾਇਆ ਉਹਨੂੰ ਉਹੀ ਜਾਣਦੇ ਨੇ ਵੀ ਖਾੜਕੂਵਾਦ ਦਾ ਜਿਹੜੇ ਖਾੜਕੂਆਂ ਨੇ ਲੋਕ ਮਾਰੇ ਜਾਂ ਉਹ ਆਪ ਮਰੇ ਹੈ ਤਾਂ ਕਿਤੇ ਨਾ ਕਿਤੇ ਉਹ ਪੰਜਾਬ ਦੇ ਪੁੱਤ ਸੀ ਨਾ ਹਾਂਜੀ ਉਹ ਦੇਖੋ ਜਿਹਨਾਂ ਨੇ ਸੰਤਾਪ ਹੰਢਾਇਆ ਉਸ ਤੋਂ ਬਾਅਦ ਪੰਜਾਬ ਜਿਹੜੀ ਹੈਗਾ ਪੁਲਿਸ ਅਤੇ ਸਰਕਾਰ ਨੇ ਖਾੜਕੂਵਾਦ ਖਤਮ ਕੀਤਾ ਅਤੇ ਜਿਹੜੀ ਹੁਣ ਹੈਗੀ ਆ ਭਗਵੰਤ ਮਾਨ ਸਰਕਾਰ ਆ ਇਹਨੇ ਜਿਹੜਾ ਐਂਟੀ ਗੈਂਗਸਟਰ ਟਾਸਕ ਫੋਰਸ ਬਣਾਈ ਆ ਇਹਨੂੰ ਬਹੁਤ ਜ਼ਿਆਦਾ ਸਖਤ ਕੰਮ ਕਰਨ ਸਖਤ ਕਦਮ ਚੁੱਕਣ ਦੀ ਲੋੜ ਆ ਤਾਂ ਕਿ ਜਿਹੜੇ ਇਹ ਗੈਂਗਸਟਰ ਨੇ ਇਹਨਾਂ 'ਤੇ ਕਾਬੂ ਪਾਇਆ ਜਾ ਸਕੇ ਜਾਂ ਫਿਰ ਇਹ ਵੀ ਕਹਿ ਲਈਏ
जिवें यूपी की तरह जिहड़ा हैगी आ भगवंत मान सरकार नूं काम करना पऊगा। यूपी दे विच बहुत ज़्यादा जिहड़े इदां दे गैंगस्टर हैगे सीगे उन्हां ने हौली हौली किवें खत्म कीते, किवें अज उत्थे जिहड़ा शांति का माहौल बनया होया, पर पंजाब दे विच शांति फैली हुई है। किते ना किते रियाना तुसीं देखो मार धाड़ दियां लुट खो दियां गोलियां चलना तां एक आम जी गल होगी। सरकार नूं बहुत ज़्यादा जिहड़े कदम सख्त कदम चुकने पैणगे ਤਾਂ ਕਿ ਜਿਹੜੇ ਪੰਜਾਬ ਦੇ ਵਿੱਚ ਜਿਹੜਾ ਸ਼ਾਂਤੀ ਦਾ ਮਾਹੌਲ ਬਣਿਆ ਜਾ ਸਕੇ, ਕਿਉਂਕਿ ਪਹਿਲਾਂ ਹੀ ਜਿਹੜੇ ਗੁਆਂਢੀ ਸੂਬੇ ਨੇ ਉਹਨਾਂ ਦੀ ਪਹਿਲਾਂ ਹੀ ਜਿਹੜੀ ਪੰਜਾਬ ਦੇ ਉੱਤੇ ਅੱਖ ਆ ਉਹ ਕਿਸੇ ਨਾ ਕਿਸੇ ਤਰ੍ਹਾਂ ਪੰਜਾਬ ਦੇ ਲੋਕਾਂ ਨੂੰ ਭੜਕਾ ਕੇ ਇੱਥੇ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ। ਕੀ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਜਿਹੜੀ ਪੰਜਾਬ 'ਚ ਸਰਕਾਰ ਹੈਗੀ ਹੈ ਇਹਦੀ ਨਾਕਾਮਯਾਬੀ ਦਾ ਨਤੀਜਾ ਹੈ? ਦੇਖੋ ਮੈਂ ਇਸ ਗੱਲ ਦੀ ਨਹੀਂ ਕਹੂੰਗਾ ਨਾਕਾਮਯਾਬੀ ਦਾ ਨਤੀਜਾ ਹੈ, ਕਿਉਂਕਿ ਉਹਨਾਂ ਨੇ ਜਿਹੜੇ 424 ਜਿਹੜੇ ਪੋਲੀਟੀਕਲ ਹੈਗੇ ਸੀਗੇ ਜਾਂ ਧਾਰਮਿਕ ਜਿਹੜੇ ਲੀਡਰ ਹੈਗੇ ਸੀ ਇਸ ਕਰਕੇ ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਸੀ, ਕਿਉਂਕਿ 6 ਜੂਨ ਨੂੰ ਘੱਲੂਘਾਰਾ ਹੁੰਦਾ। ਹਾਂਜੀ, ਪੁਲਿਸ ਨੂੰ ਬਹੁਤ ਜ਼ਿਆਦਾ ਜਿਹੜੀ ਸਰਕਾਰ ਨੂੰ ਜਾਂ ਪੁਲਿਸ ਨੂੰ ਫੋਰਸ ਦੀ ਲੋੜ ਹੁੰਦੀ ਆ, ਪਰ ਉਹਨਾਂ ਨੇ ਇੱਕ ਜ਼ਰੂਰ ਗਲਤ ਕੰਮ ਕਰ ਲਿਆ। ਗਲਤ ਕੰਮ ਇਹ ਕਰ ਲਿਆ ਵੀ ਜਿਹੜਾ ਇੱਕ ਇਸ਼ਤਿਹਾਰ ਜਾਰੀ ਕਰਤਾ, ਲਿਸਟ ਜਾਰੀ ਕਰਤੀ ਵੀ ਇਹਨੇ ਜਿਹੜੇ ਇਹ ਸ਼ਖਸੀਅਤਾਂ ਨੇ, ਇਹ ਗਾਇਕ ਨੇ, ਇਹ ਪੋਲੀਟੀਕਲ ਲੀਡਰ ਨੇ, ਇਹ ਧਾਰਮਿਕ ਲੀਡਰ ਨੇ, ਉਹਨਾਂ ਦੀ ਜਿਹੜੀ ਲਿਸਟ ਜਾਰੀ ਕੀਤੀ ਆ ਉਹ ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦੇ ਭਾਰੀ ਪਈ ਆ, ਪਰ ਇਹਨੂੰ ਨਾਕਾਮੀ ਨਹੀਂ ਕਿਹਾ ਜਾ ਸਕਦਾ। ਤੁਸੀਂ ਦੇਖੋ ਲਗਾਤਾਰ ਜਿਹੜੀ ਪੰਜਾਬ ਪੁਲਿਸ ਕੰਮ ਕਰ ਰਹੀ ਆ ਅਤੇ ਕਿੰਨੇ ਹੁਣ ਤੱਕ ਜਿਹੜੇ ਲੋਕ ਨੇ 1 ਦਰਜਨ ਦੇ ਕਰੀਬ ਜਿਹੜੇ ਲੋਕ ਨੇ ਉਹ ਅਰੈਸਟ ਕਰ ਲਏ ਨੇ, ਅਤੇ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਲਾਰਸ ਮਸਨੋਈ ਜਿਹੜਾ ਕਿ ਇਹ ਕਹਿੰਦਾ ਸੀ ਵੀ ਮੇਰੇ ਤੋਂ ਜਿਹੜੀ ਪੁੱਛ ਗਿੱਛ ਤਿਹਾੜ ਜੇਲ੍ਹ 'ਚ ਹੀ ਕਰ ਲਈ ਜਾਵੇ, ਕਿਉਂਕਿ ਜੇਕਰ ਉਹ ਪੰਜਾਬ ਆਉਂਦਾ ਤਾਂ ਜਿਹੜਾ ਪੰਜਾਬ ਪੁਲਿਸ ਉਹਦਾ ਇਨਕਾਊਂਟਰ ਕਰ ਸਕਦੀ, ਉਹਦੀ ਜਾਨ ਨੂੰ ਖਤਰਾ। ਇਸ ਗੱਲ ਨੂੰ ਲੈ ਕੇ ਉਹਨਾਂ ਨੇ ਜਿਹੜਾ ਲਾਰਸ ਮਸਨੋਈ ਨੇ ਦਿੱਲੀ ਦੇ ਵਿੱਚ ਦਿੱਲੀ ਹਾਈਕੋਰਟ ਦੇ ਵਿੱਚ ਰਿਟ ਪਟੀਸ਼ਨ ਦਾਇਰ ਕੀਤੀ ਸੀ, ਪਰ ਜਿਹੜੇ ਦਿੱਲੀ ਹਾਈਕੋਰਟ ਨੇ ਆ ਉਹਦੀ ਇਹ ਕਹਿ ਕੇ ਜਿਹੜੀ ਰਿਟ ਪਟੀਸ਼ਨ ਰੱਦ ਕਰਤੀ ਸੀ ਕਿ ਉਹਨਾਂ 'ਤੇ ਸੁਣਵਾਈ ਨਹੀਂ ਕਰਨੀ ਚਾਹੁੰਦੀ। ਉਸ ਤੋਂ ਬਾਅਦ ਉਹਨੇ ਪੰਜਾਬ ਐਂਡ ਹਰਿਆਣਾ ਹਾਈਕੋਰਟ ਦੇ ਵਿੱਚ ਰਿਟ ਪਟੀਸ਼ਨ ਦਾਇਰ ਕੀਤੀ ਕਿ ਉਹਦੀ ਜਾਨ ਨੂੰ ਖਤਰਾ ਹੈ ਪੰਜਾਬ ਦੇ ਵਿੱਚ, ਜੇਕਰ ਉਹ ਪੰਜਾਬ ਆਉਂਦਾ ਤਾਂ ਪੰਜਾਬ ਪੁਲਿਸ ਦਾ ਇਨਕਾਊਂਟਰ ਕਰ ਸਕਦੀ ਆ। ਇਸ ਲਈ ਜਿਹੜੀ ਉਹਦੀ ਉੱਤੋਂ ਜਿਹੜੀ ਪੁੱਛਗਿੱਛ ਕਰਨੀ ਆ ਉਹ ਤਿਹਾੜ ਜੇਲ੍ਹ ਵਿੱਚ ਕੀਤੀ ਜਾਵੇ ਜੀ, ਉੱਥੋਂ ਵੀ ਜਿਹੜੀ ਉਹ ਰਿਟ ਪਟੀਸ਼ਨ ਜਿਹੜੀ ਰੱਦ ਹੋ ਜਾਂਦੀ। ਉਸ ਤੋਂ ਬਾਅਦ ਜਿਹੜੀ ਪੰਜਾਬ ਪੁਲਿਸ ਆ ਲਗਾਤਾਰ ਚਾਰਾਜੋਈ ਕਰਦੀ ਆ, ਇੱਦਾਂ ਜਦੋਂ ਜਹਿਦ ਕਰਨੀ ਪੈਂਦੀ ਆ ਕਿ ਆਖਰ ਉਹਨੂੰ ਕੱਲ੍ਹ ਜਿਹੜਾ 14 ਤਰੀਕ ਨੂੰ ਜਿਹੜਾ ਪੰਜਾਬ ਪਟਿਆਲਾ ਹਾਊਸ ਕੋਰਟ ਆ ਉਹ ਮਨਜ਼ੂਰੀ ਦੇਂਦਾ ਜਾਂ ਦੇਂਦਾ ਕਿ ਤੁਸੀਂ ਇਹਨੂੰ ਅਰੈਸਟ ਕਰ ਸਕਦੇ ਹੋ, ਲਾਸ ਮਸਨੋਈ ਤੁਸੀਂ ਅਰੈਸਟ ਕਰਕੇ ਇਹਦਾ ਪੁੱਛਗਿੱਛ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਕੋਰਟ ਆ ਫਿਰ ਵੀ ਸੈਟਿਸਫਾਈਡ ਨਹੀਂ ਹੁੰਦੀ, ਉਹ ਪੁਲਿਸ ਤੋਂ ਪੁੱਛਦੀ ਆ ਕਿ ਤੁਹਾਡੇ ਕੋਲ ਇਹਨੂੰ ਲਾਸ ਮਸਨੋਈ ਨੂੰ ਪੰਜਾਬ 'ਚ ਲਿਆਉਣ ਵਾਸਤੇ ਪੁਖਤਾ ਪ੍ਰਬੰਧ ਹੈਗੇ ਨੇ, ਕਿ ਬੁਲਟ ਪਰੂਫ ਗੱਡੀ ਹੈਗੀ ਆ, ਕਿ ਤੁਹਾਡੇ ਕੋਲ ਪੁਲਿਸ ਮੁਲਾਜ਼ਮ ਹੈਗੇ ਆ। ਉਸ ਤੋਂ ਬਾਅਦ ਜਿਹੜੀ ਪੁਲਿਸ ਆ ਉਹ ਗਰੰਟੀ ਦਿੰਦੀ ਆ ਵੀ ਸਾਡੇ ਕੋਲ ਸਾਰੇ ਇਸ ਤਰ੍ਹਾਂ ਦੇ ਬੁਲਟ ਪਰੂਫ ਗੱਡੀ ਵੀ ਹੈਗੀ ਆ ਅਤੇ 50 ਦੇ ਕਰੀਬ ਮੁਲਾਜ਼ਮ ਵੀ ਹੈਗੇ ਆ, ਸਾਤੋਂ ਇੱਦਾਂ ਦੀ ਕੋਈ ਅਸੀਂ ਕੁਤਾਹੀ ਨਹੀਂ ਵਰਤਾਂਗੇ ਜਿਸ ਨਾਲ ਜਿਹੜੀ ਆ ਲਾਰਸ ਮਸਨੋਈ ਦੀ ਜਾਨ ਨੂੰ ਖਤਰਾ ਹੋ। ਜਿਹੜਾ ਹਰਿੰਦਰ ਸਿੰਘ ਰੰਧਾ ਹੈ ਇਹ ਸ਼ਖਸ ਕੌਣ ਹੈ ਅਤੇ ਇਹਦਾ ਬਾਰ ਬਾਰ ਇਹਨਾਂ ਕੇਸ ਦੇ ਵਿੱਚ ਨਾਮ ਕਿਉਂ ਆ ਰਿਹਾ ਹੈ? ਇਹ ਵੀ ਜੇਲ੍ਹ ਦੇ ਅੰਦਰ ਇੱਕ ਗੈਂਗਸਟਰ ਹੈਗਾ ਹਰਿੰਦਰ ਸਿੰਘ ਰੰਧਾ, ਇਹਦਾ ਜਿਹੜਾ ਹਰ ਕੇਸ ਦੇ ਵਿੱਚ ਇਹਦਾ ਨਾਮ ਆਉਂਦਾ ਹੈਗਾ, ਜਿਵੇਂ ਕਿ ਲੁਧਿਆਣਾ ਕੋਰਟ ਬੰਬ ਬਲਾਸਟ ਹੁੰਦਾ ਉੱਥੇ ਹਰਿੰਦਰ ਸਿੰਘ ਰੰਧੇ ਦਾ ਨਾਮ ਆਉਂਦਾ, ਅਤੇ ਇੱਥੇ ਜਦੋਂ ਮੋਹਾਲੀ ਇੰਟੈਲੀਜੈਂਸ ਹੈੱਡਕੁਆਰਟਰ 'ਤੇ ਇੱਕ ਗਰਨੇਡ ਨਾਲ, ਉਹ ਗਰਨੇਡ ਜਿਹੜਾ ਹੈਗਾ ਬਹੁਤ ਆਪਣੇ ਖਾਸ ਕਰਕੇ ਆਪਣੇ ਤਾਂ ਨਹੀਂ ਵਰਤਿਆ ਜਾਂਦਾ, ਇੱਧਰ ਤਾਂ ਜਿਹੜਾ ਆਮ ਵਰਤਿਆ ਜਾਂਦਾ ਉਹ ਅੱਤਵਾਦੀ ਵਰਤਦੇ ਨੇ ਪਾਕਿਸਤਾਨ ਦੇ ਵਿੱਚ, ਮਤਲਬ ਕਿ ਕਿਤੇ ਨਾ ਕਿਤੇ ਹਰਿੰਦਰ ਰਿੰਦਾ ਇੱਕ ਬਹੁਤ ਵੱਡਾ ਨਾਂ ਆ, ਮੁੱਖ ਤੌਰ 'ਤੇ ਉਹਦਾ ਨਾਂ ਆਉਂਦਾ ਹੈਗਾ। ਅਤੇ ਇਹ ਜਿਹੜਾ ਲੱਗਦਾ ਵੀ ਇਹ ਵੀ ਸ਼ੱਕ ਜ਼ਾਹਰ ਕੀਤਾ ਜਾ ਰਿਹਾ ਵੀ ਜਿਹੜਾ ਪੂਰਾ ਜਿਹੜੇ ਹਥਿਆਰ ਆ ਉਹ ਮੁਹੱਈਆ ਕਰਾਉਂਦਾ, ਸਪਲਾਈ ਹਾਂ ਉਹ ਮਤਲਬ ਕਿ ਸਪਲਾਇਰ ਹੈਗਾ ਉਹ ਮੁਹੱਈਆ ਕਰਾਉਂਦਾ, ਪਰ ਇਹ ਜਿਹੜੀਆਂ ਸਾਰੀਆਂ ਤੰਦਾਂ ਨੇ ਜਦੋਂ ਲਾਰਸ ਮਸਨੋਈ ਤੋਂ ਜਿਹੜੀ AG TF ਜਿਹੜੀ ਜਾਂ ਜਿਹੜੀ ਉਹ ਪੁੱਛਗਿੱਛ ਕਰੇਗੀ ਉਦੋਂ ਬਾਅਦ ਪਤਾ ਲੱਗੂਗਾ ਵੀ ਇਹ ਪੂਰਾ ਮਾਮਲਾ ਕੀ ਆ, ਇਹਦੇ ਪਿੱਛੇ ਜਿਹੜੀ ਸਿੱਧੂ ਮੂਸੇਵਾਲਾ ਨੂੰ ਮਾਰਨ ਪਿੱਛੇ ਕੀ ਜਿਹੜੀ ਹੈਗੀ ਆ ਕੀ ਦੁਸ਼ਮਣੀ ਸੀ, ਕੀ ਵਜ੍ਹਾ ਰੰਜਿਤ ਸੀ, ਇਹ ਉਹ ਤੋਂ ਬਾਅਦ ਹੀ ਪਤਾ ਲੱਗੂ। ਅਤੇ ਜਿਹੜਾ ਬੰਬੀਹਾ ਗਰੁੱਪ ਹੈ ਇਸ ਨੂੰ ਇਹਨਾਂ ਵੱਲੋਂ ਲਾਰੈਂਸ ਬਿਸ਼ਨੋਈ ਨੂੰ ਬਾਰ ਬਾਰ ਮਾਰਨ ਦੀ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ, ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਪੁਲਿਸ ਲਈ ਇੱਕ ਵੱਡਾ ਚੈਲੰਜ ਬਣੇਗਾ? ਦੇਖੋ ਇਹ ਤਾਂ ਪੰਜਾਬ ਪੁਲਿਸ ਵਾਸਤੇ ਮੈਂ ਪਹਿਲੇ ਕਹਿ ਕੇ ਹਟੇ ਵੀ ਬਹੁਤ ਵੱਡਾ ਚੈਲੰਜ ਆ, ਉਹ ਲਗਾਤਾਰ ਕਹਿ ਰਿਹਾ ਬੰਬੀਹਾ ਗਰੁੱਪ ਵੀ ਅਸੀਂ ਲਾਰਸ ਮਸਨੋਈ ਨੂੰ ਮਾਰ ਦੇਣਾ, ਜਾਨੋਂ ਮਾਰ ਦੇਣਾ, ਕਿਉਂਕਿ ਜਿਹੜਾ ਸਿੱਧੂ ਮੂਸੇਵਾਲਾ ਸੀਗਾ ਉਹਨਾਂ ਦਾ ਭਰਾ ਸੀ, ਉਹਨੂੰ ਭਰਾ ਮੰਨਦੇ ਕਹਿੰਦੇ ਸੀਗੇ ਉਹ ਲਗਾਤਾਰ ਇਹ ਗੱਲ ਕਹਿ ਰਹੇ ਨੇ। ਦੇਖੋ ਸਹੀ ਤੁਸੀਂ ਕਿਸ ਤਰੀਕੇ ਦੇ ਨਾਲ ਬੁਲਟ ਪਰੂਫ ਗੱਡੀ ਦੇ ਵਿੱਚ ਲਿਆਂਦਾ ਜਾਂਦਾ ਲਾਰਸ ਮਸਨੋਈ ਨੂੰ, ਕਿੰਨੀ ਇਹਦੇ ਅੱਗੇ ਪਿੱਛੇ ਫੋਰਸ ਹੁੰਦੀ ਆ,
बहुत मतलब के पुलिस को पुलिस जिला कुछ लिख के दे के आई आ कितना कितने जे कोई यही गलबात हो जाती है लाश बसनोई की जान को खतरा होंगे तो जो पुलिस के जोड़े अफसर ने उसे गरंटी दी आ कोर्ट तो खिंच भी खिंचूगी उन्होंने भी कितना कितने नकेल कसी जाऊगी इस करके जी पुलिस आ किसी तरह का भी कोई रिस्क नहीं लेना चाहती बहुत ज़्यादा उन्हें जो सख्त प्रबंध किए हुए हैं अज भी जो देख रहे हैं जो खरड़ सी आई स्टाफ के लिया गया है तो उत्थे मीडिया भी जोड़ा है उन्होंने कह दिया गया भी यह एक सुरक्षा का मामला है इस करके इतने जवाबड़ा ना इकट्ठा किया जाए भी उदो बाद जो कि गलबात सामने आऊगी अभी थोड़ा आप दसागे क्योंकि उत्थे मीडिया का बहुत बड़ा जमावड़ा लग जाता है तो जोड़े उत्थे दे सी आई स्टाफ के इंचार्ज है शिव कुमार वो आप आते हैं तो आप आके मीडिया को यह गल कहते हैं कि सुरक्षा को लेकर जोड़ा ये सी आई स्टाफ का गेट खाली कर दिया जाए क्योंकि पुलिस किसी तरह का भी कोई रिस्क नहीं लेना चाहती पुलिस अगे बहुत बड़ा चैलेंज है। तो एक होर वड्डा सवाल रणजोत जी के लॉरेंस बिश्नोई नू मानसा दे विच क्यों पुछगिछ नहीं की गई इनू खरड़ दे क्यों सी आई स्टाफ वालों खरड़ क्यों लिया गया देखो एक बहुत वड्डा सवाल है जी मैं थोड़ा पहला दस के हटे हैं जो पुछगिछ होंगी आ तो जिथे उसकी जान को खतरा है बंबीहा ग्रुप वालों लगातार धमकियां दी जा रही ने इस करके उत्थे जिहड़े लोग भी इकट्ठे हो सकते हैं दूजे पासे खरड़ एक इदा का स्टेशन हैगा जिथे वो बिल्कुल नाल लगता है चंडीगढ़ के नाल लगता है इतों जोड़े पुलिस के आला अधिकारी ने उन्होंने आन जाने बड़ी सौखी आन जाने बड़ी सौख आ कदे भी आके सवेरे दुपहरे शाम कदे भी आके इतने पूरी जानकारी ले सकते हैं की कुछ उन्होंने मनिया है की किया है इस करके जोड़ा पुलिस ने आड़ा जो खरड़ आ इनू चुने पुछगिछ वास्ते पहला ये भी क्या सर लाइया जा रही सगिया कि जोड़ा लॉरेंस बिश्नोई तो पुछगिछ जी लड्डा कोठी विखे विखे की जा रही है वो सब तो बड़ा जो इंटरोगेशन सेंटर मनिया जा रहा है भी उत्थे पुछगिछ की जा रही है पर कित ना कि पुलिस रिस्क नहीं लेना चाहती पुलिस ने जोड़ा इस करके चुने है खरड़ सी आई स्टाफ खरड़ क्योंकि चंडीगढ़ के बिल्कुल जड़ा के बिच्च है मोहाली के बिल्कुल जड़ा है इतने जोड़े सारे